अभी सुन रहे हो चावला न्यूज नेटवर्क टोरंटो CNN टोरंटो। स्वागत है जी, सत श्री अकाल, थोड़ी गुड मॉर्निंग ते साड़ी गुड इवनिंग। की हाल चाल पाओ जी? दर्शकों श्रोतों जी बिल्कुल ठीक ठाक अर्श, तुम सुनाओ ठीक हो? बहुत वधिया बहुत वधिया। पहली गल तो माफी चाहते हैं, तुहाडी कल मिस्ड कॉल आई सी ते काफी लेट हो गया सी, सो खेमत जा चुका मैं अज कॉल करने, मैं अज मिलना ही है भाव नूं टीवी ते, मैं कहा हैलो हाई कर लेने। और सुनाओ सब ठीक ठाक? बहुत वधिया फर्स्ट क्लास बिल्कुल ठीक है। पहला आपां मौसम बारे गलबात करिए, पटियाला शहर खूबसूरत शहर, कहिंदे धुंद नाल इक वारी फिर तो घिरिया। हाँ, धुंद पटियाले विच भी है, उत्तरी भारत विच तां वैसे अलर्ट आ गया कि तकरीबन 2 फरवरी तक इन्हें इत्थे धुंद रहनी है ते बारिश भी पै सकदी है ते मीह भी पैना है। ठंड कड़कदी ठंड है, शीत लहर चल रही है, तुहाडे नाल तां घटी है पर इत्थे इस वारी रंग दिखाया काफी ठंड ने, वाहवा रंग दिखाया। ते इस कहिंदे ने आया बसंत पाला उडंत, पर बसंत भी नेड़े आई गया पर पाला अजे भी हैगा। बिल्कुल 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 जी। एंड साडे तां इत्थे मैं हैरान है, असीं गल कर रहे सी ऑफ द ईयर कि स्नो पई नहीं, तो जिथे स्नो पैनी चाहिए वह पै नहीं रही, तो जिथे धुप पै रही है उत्थे मीह पै रहा जी, जिथे धुंद पै रही है उत्थे धुप आ रही है जी। मैनूं लगदा यह अजकल जो युग चल रहा जी पता ही नहीं लग रहा जी कि साहब कितने की हो रहा जी। चारे पासे असल च जिहड़ा एटमोसफीयर जो हैगा ना जी अपना वह चेंज हो रहा मेरे ख्याल, जिवें कि पंजाब ते इंडिया का काफ़ी चेंज होया, इंडिया विच ना ये बारी काफ़ी चेंज होया हैगा। तुहाडे तां मेरे ख्याल च क्रिसमस नूं बर्फ पैंदी हुंदी सी, तुहाडे इस वारी बर्फ पई नहीं? कख नहीं पिया जी, कख नहीं पिया, पर डर भी लगा रहिंदा कीता साहब कि हो की रहा वी कदों लालू यादव नू ईडी वालिया ने पटना दे विच घेरिया, कीदा साहब कीती पुछगिछ, की खबर आ रही उतो? लालू यादव दे उपर इल्जाम हैगा अर्श के उन्होंने जदों सरकार सी कांग्रेस की उदो रेल मंत्री सी, और रेल मंत्री होंदे उन्होंने जमीन बदले नौकरियां दित्तियां सीगियां। जमीन सीगी 4.5 करोड़ की, 25 लाख की जमीन ले ली सी इन्होंने, तो उस तो बाद उन्होंने उपर जो कहिंदे मुलाजमत भर्ती की गई सी जमीन बदले नौकरी, तो पर वह काफ़ी समा हो गया, तो पर हुण ईडी जागी है, तो ईडी ने जाग के उन्होंने पहला पुछगिछ की है, तो मुंडे भी ये परिवार को भी, तो पुछगिछ करन तो बाद कुछ मिलिया नहीं गा, तो फिर कल 9.5 घंटे के करीब लालू यादव को पुछगिछ की है। तो लालू यादव समर्थक जोड़े है बाहर बहुत ज़्यादा नारेबाजी कर रहे थे, CRPF मौके पर आ गई सी, कुड़ी है सीमा भारती, वो कहती है भी जोड़े विरोधी धिर के नेता है उन्होंने घर ही सामने आते ईडी के, भाजपा के घर नहीं आते, तो कहती पर देश देख रहा, देश सारा कुछ देख रहा है। लालू यादव बीमार ने, ढिले ने, उन्हां दी किडनी ट्रांसप्लांट हुई है, तो उन्हां दे पहला भी 2 होर केस ने जिन्हां विच कि चारा घोटाला भी है, तो एक केस ये भी हैगा। हले कल ही तो नीतीश कुमार ने पल्ला छड्डिया लालू यादव का, तो दूजे दिन ही ईडी पुछण वास्ते तो आ धमकी पटना दे विच अर्श जी। 905-813-1300 भी कॉल्स आ रही सन, दोबारा कॉल कर लैण जी, बहुत बहुत धन्नवाद जी। कहिंदे एक होर व्यक्ति नूं ईडी ने पुछया जी, झारखंड दे मुख मंत्री हेमंत सोरेन जी नूं, ओह वी कहिंदे घेरे दे विच आए ने, ओह वी विरोधी ने जी, उन्हां दे वी उन्हां दे उप्पर पुछगिछ करना हैगा जी, ते ओह असल विच उन्हां दे उप्पर जिहड़ा जमीन प्राप्ती दा जमीन दा कोई रौला हैगा, कोई घट घोटाला हैगा, ओह वी पुछगिछ चल रही है उन्हां दी। पहलां ईडी समन भेज चुकी है, ते समनां दे विच ओह नहीं गए सीगे, कल उन्हां दा पता लगे कि दिल्ली पहुंच गए अपने रिहायश दे उप्पर, तो ईडी दिल्ली पहुंच गई अपनी रियासत के रिहायश के जी रेजिडेंस रेजिडेंस के नहीं मिले, पता नहीं कितने ने लापता हो गई ज मुख्यमंत्री साहब कितने ने, अजे तक कोई का खबर नहीं मिली अर्श जी। उधरों अकीदा साहब केंद्रीय मंत्री शांतनू ठाकुर साहब ने एक गरंटी दी है जी, काफ़ी खबर चर्चा के केड़ी गरंटी देती जी उन्होंने? देखो जिहड़ा सी नागरिकता एक्ट हैगा ना जी, जिहड़ा जिहड़ा नागरिकता सोध एक्ट हैगा लागू कराउण जदों लागू करन दी गल कीती गई ना जी, वह फिर काफ़ी धरने प्रदर्शन होए सीगे भारत विच,
ਤੇ ਕਾਫੀ ਔਰਤਾਂ ਦਾ ਨਾਂ ਉੱਪਰ ਆਇਆ ਸੀਗਾ ਤੇ ਕਈ ਸਾਰੇ ਇਲਾਕੇ ਘੇਰ ਰਹਿ ਗਏ ਸੀਗੇ ਤੇ ਪਰ ਉਹ ਫੌਜ ਹੋ ਗਿਆ ਸੀ ਉੱਥੇ ਤੇ ਹੁਣ ਜ਼ਬਰਦਸਤ ਤਰੀਕੇ ਨਾਲ ਕਹਿੰਦੇ ਜੀ ਉਹ ਅਮਿਤ ਸ਼ਾਹ ਕਹਿੰਦਾ ਕੋਈ ਵੀ ਨੀ ਜਿਹੜਾ CAA ਨੂੰ ਲਾਗੂ ਕਰਨ ਤੋਂ ਰੋਕ ਦੇਵੇ ਜਿਹੜਾ ਕਿ ਭਾਰਤੀ ਨਾਗਰਿਕਤਾ ਐਕਟ ਹੈਗਾ ਉਸ ਨੂੰ ਕੋਈ ਰੋਕ ਦੇਵੇ ਕੋਈ ਬੰਦਾ ਹੈ ਨੀਗਾ। ਕੱਲ ਸਾਂਤ ਨੂੰ ਜਿਹੜੇ ਹੈਗੇ ਨੇ ਨਾ ਜੀ ਮੰਤਰੀ ਹੈਗੇ ਨੇ ਜਹਾਜ਼ ਰਾਣੀ ਮੰਤਰੀ ਤੇ ਉਹਨਾਂ ਨੇ ਕੱਲ ਕਿਹਾ ਮੈਂ ਗਰੰਟੀ ਦਿੰਦਾ ਹਾਂ ਕਿ ਇੱਕ ਹਫ਼ਤੇ ਦੇ ਵਿੱਚ CAA ਲਾਗੂ ਹੋ ਜਾਏਗਾ। ਬੇਸ਼ੱਕ ਮਮਤਾ ਬੈਨਰਜੀ ਕਹਿੰਦੀ ਹੈ ਸਭ ਚੋਣ ਡਰਾਮੇ ਨੇ, ਪੱਛਮੀ ਬੰਗਾਲ ਦੇ ਵਿੱਚ ਤਾਂ ਅਸੀਂ ਪਹਿਲੀ ਨਾਗਰਿਕਤਾ ਦੇ ਰਹੇ ਹਾਂ ਲੋਕਾਂ ਨੂੰ, ਜਿਹੜੇ ਨਾਗਰਿਕਤਾ ਇੱਥੇ ਆਉਂਦੇ ਆ ਅਸੀਂ ਦੇ ਰਹੇ ਹਾਂ, ਇਹ ਸਭ ਡਰਾਮੇ ਹੈਗੇ ਨੇ। ਵੱਡੀ ਗੱਲ ਅਰਸ਼ ਜੀ ਇਹ ਦੇ ਜਿਹੜਾ ਇਹ ਨਾਗਰਿਕਤਾ ਐਕਟ ਹੈਗਾ, ਇਸ ਐਕਟ ਤਹਿਤ ਜਿਹੜੇ ਪਹਿਲਾਂ ਸਭ ਜਿਹੜਾ ਬਾਹਰ ਦਾ ਨਾਗਰਿਕ ਆਉਂਦਾ ਸੀ ਉਹਨੂੰ 11 ਸਾਲ ਭਾਰਤ 'ਚ ਰਹਿਣਾ ਲਾਜ਼ਮੀ ਹੁੰਦਾ ਸੀਗਾ, ਇਸ ਐਕਟ ਤਹਿਤ 6 ਸਾਲ ਬੰਦਾ ਰਵੇ ਇੱਥੇ ਉਹ ਵੀ ਹਿੰਦੂ ਤੇ ਉਸ ਨੂੰ ਨਾਗਰਿਕਤਾ ਮਿਲ ਜਾਏਗੀ ਜੀ। 905-813-1320 ਹੁਣ ਆਪਾਂ ਚਾਹੁੰਦੇ ਕਿ ਜਿੰਨੇ ਸਾਰੇ ਦਰਸ਼ਕ ਸਰੋਤੇ ਇਸ ਵੇਲੇ ਦੇਖ ਰਹੇ ਨੇ ਤੁਸੀਂ ਆਪਣੇ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਲਾਈਵ ਇਸ ਵੇਲੇ ਪਟਿਆਲਾ ਸ਼ਹਿਰ ਤੋਂ ਅਕੀਦਾ ਸਾਹਿਬ ਲਾਈਨ 'ਤੇ ਜੁੜੇ ਹੋਏ ਨੇ। 1 ਫੈਬਰੀ ਨੂੰ ਭਾਰਤ ਸਰਕਾਰ ਕਰੇਗੀ ਆਮ ਬਜਟ ਪੇਸ਼, ਕੀ ਕਹਿਣਾ ਚਾਹੋਗੇ ਅਕੀਦਾ ਸਾਹਿਬ ਇਸ ਦੇ ਬਾਰੇ? ਬਜਟ ਪੇਸ਼ ਹੋਏਗਾ ਜੀ ਬਿਲਕੁਲ ਜੀ, ਤਕਰੀਬਨ 2014 ਤੋਂ ਲੈ ਕੇ ਹੁਣ ਤੱਕ ਤਕਰੀਬਨ 45% ਬਜਟ ਸਾਡਾ ਵੱਧ ਚੁੱਕਿਆ ਤੇ ਬੜੀ ਦੁੱਖ ਵਾਲੀ ਗੱਲ ਆ ਕਿ ਸਾਡੇ ਭਾਰਤ ਦੇਸ਼ ਨੂੰ ਹੁਣ 34% ਬਜਟ ਦਾ 34% ਕਰਜ਼ਾ ਚੁੱਕ ਕੇ ਅਸੀਂ ਆਪਣਾ ਦੇਸ਼ ਚਲਾ ਰਹੇ ਹਾਂ, ਜਿਹਦੇ ਵਿੱਚੋਂ ਕਿ 20% ਸਾਡੇ ਬਜਟ ਦਾ ਵਿਆਜ ਵੀ ਚਲਾ ਜਾਂਦਾ। ਬਹੁਤ ਵੱਡੀ ਗੱਲ ਹੈ। ਵੱਡੀ ਗੱਲ ਇਹ ਆ ਕਿ ਜਦੋਂ ਨਰਿੰਦਰ ਮੋਦੀ ਨੇ ਸਾਡੀ ਰਾਜ ਸੱਤਾ ਸੰਭਾਲੀ ਸੀਗੀ ਭਾਰਤ ਦੀ ਤਾਂ ਉਸ ਵੇਲੇ ਸਾਡੇ ਭਾਰਤ ਉੱਤੇ 55 ਲੱਖ ਕਰੋੜ ਦਾ ਕਰਜ਼ਾ ਸੀਗਾ, ਜਿਹੜਾ ਕਿ ਹੁਣ ਵੱਧ ਕੇ ਉਹ ਕਰਜ਼ਾ ਇਸ ਟਾਈਮ ਵੱਧ ਕੇ 205 ਲੱਖ ਕਰੋੜ ਰੁਪਇਆ ਹੋ ਗਿਆ। ਉਹਦਾ ਕਰਜ਼ਾ ਭਾਰਤ 155 ਲੱਖ ਕਰੋੜ ਰੁਪਇਆ ਜਿਹੜਾ ਹੈਗਾ ਉਹ ਮੋਦੀ ਜੀ ਨੇ ਚੜਾ ਦਿੱਤਾ। ਨਾ ਤਾਂ ਕੋਈ ਸੜਕਾਂ ਬਣਾਈਆਂ ਨੇ ਕੋਈ ਨਵੀਆਂ, ਨਾ ਕੋਈ ਵੱਡੀਆਂ ਯੂਨੀਵਰਸਿਟੀਆਂ, ਨਾ ਕੋਈ ਵੱਡੇ ਹੋਸਪਿਟਲ, ਨਾ ਕੁਛ ਹੋਰ। ਹਾਂ ਮੰਦਰ ਬਣੇ ਹੋਏ ਨਜ਼ਰ ਜ਼ਰੂਰ ਆਉਂਦੇ ਆ ਵੱਡੇ ਵੱਡੇ, ਜਿਨ੍ਹਾਂ 'ਤੇ ਕਿ ਸਰਕਾਰ ਦਾ ਪੈਸਾ ਨਹੀਂ ਲੱਗਦਾ, ਉਹ ਲੋਕਾਂ ਦੇ ਪੈਸੇ ਹੁੰਦੇ ਆ। ਪਰ ਇਹ ਬਜਟ ਇਹ ਕਿੱਥੇ ਖਰਚ ਕੀਤਾ? ਬੇਸ਼ੱਕ ਅਡਾਨੀ ਵਰਗੇ ਬੰਦੇ ਬਹੁਤ ਅਮੀਰ ਹੋਏ ਨੇ ਅਤੇ ਬਹੁਤ ਬਹੁਤ ਭਾਰਤ ਵਿੱਚ ਵਧਿਆ, ਪਰ ਇਹ ਬਜਟ ਕਿੱਥੇ ਜਾਂਦਾ ਅਤੇ ਇੰਨਾ ਕਰਜ਼ਾ ਕਿਵੇਂ ਚੱਕਿਆ ਜਾ ਰਿਹਾ? ਭਾਰਤ ਦਿਨ ਪ੍ਰਤੀ ਦਿਨ ਹੋਰ ਕਰਜ਼ਈ ਹੋ ਰਿਹਾ ਅਤੇ ਹੋਰ ਕਰਜ਼ਾ ਚੁੱਕ ਰਹੇ ਨੇ। ਇਹ ਬਜਟ ਦੇ ਵਿੱਚ ਪਤਾ ਨਹੀਂ ਕਿਹੜੇ ਨਵੇਂ ਪ੍ਰਾਵਧਾਨ ਹੋਣਗੇ, ਕਿਉਂਕਿ ਇਹ ਬਜਟ ਇਸ ਸਰਕਾਰ ਦਾ ਆਖਰੀ ਬਜਟ ਹੈ ਜੀ। ਸਾਡੇ ਨਾਲ ਕਾਲਰ ਨੇ ਜੀ, ਆਪਾਂ ਲਈਏ ਨੈਕਸਟ ਕਾਲ ਆਉਂਦੀ ਹੈ 905-813-1320 ਜੀ। ਸਤਿ ਸ਼੍ਰੀ ਅਕਾਲ ਕਾਲਰ ਜੀ। ਜੀ ਹਾਂਜੀ, ਮੈਂ ਤਾਂ ਪੁੱਛਦਾ ਜਦੋਂ ਦਾ ਮਨੁੱਖ ਦੁਨੀਆਂ ਚ ਆਇਆ ਤੇ ਉਹ ਆਈ ਜਾਂਦਾ ਜਾਈ ਜਾਂਦਾ, ਆਪਾਂ ਮੈਂ ਵੀ 60-70 ਸਾਲ ਦੇਖੀ ਜਾ ਰਹੇ ਹਾਂ, ਪਾਰਟੀ ਆਈ ਜਾਂਦੇ ਜਾਈ ਜਾਂਦੀਆਂ, ਆਪਣਾ ਐਂਡ ਕਿੱਥੇ ਹੋਊ, ਭਲਾ ਕਿੱਥੇ ਹੋਊ ਜਾਵੇ? ਨਹੀਂ ਜੀ, ਅਸਲ 'ਚ ਜੋ ਕੁਦਰਤ ਦਾ ਨਿਯਮ ਆ ਨਾ ਜੀ, ਆਪਾਂ ਅਰਸ਼ ਜੀ ਆਪਾਂ ਇਹਨੂੰ ਇਸ ਤਰ੍ਹਾਂ, ਜੋ ਕੁਦਰਤ ਦਾ ਨਿਯਮ ਆ ਨਾ ਜੀ, ਉਹ ਤਬਦੀਲੀ ਹੈਗਾ। ਜੋ ਸਾਡੀਆਂ ਅੱਖਾਂ ਦੇਖ ਰਹੀਆਂ ਨੇ ਉਹਨੇ ਨਾਸ਼ ਹੋਣਾ, ਇਹਨੇ ਕਿਤੇ ਖੜਨਾ ਨੀਗਾ। ਜੋ ਸਾਡੀਆਂ ਕੁਝ ਵੀ ਦੇਖੇ ਸਾਡੀਆਂ ਅੱਖਾਂ, ਭਾਵੇਂ ਮੰਦਰ ਨੂੰ ਦੇਖਣ, ਮਸਜਿਦ ਦੇਖਣ, ਆਪਣਾ ਸਰੀਰ ਦੇਖਣ, ਰਾਮ ਨੂੰ ਦੇਖਣ, ਭਗਵਾਨ ਨੂੰ, ਕਿਸੇ ਕੋਈ ਜੇ ਭਗਵਾਨ ਵੀ ਸਾਹਮਣੇ ਨਜ਼ਰ ਆਵੇਗਾ ਦਿਖੇਗਾ, ਉਹਦੇ ਨਾਸ ਹੋਣਾ, ਹਰ ਚੀਜ਼ ਜਿਹੜੀ ਅੱਖਾਂ ਦੇਖ ਰਹੀਆਂ ਉਹ ਨਾਸ ਹੋ ਜਾਣਾ ਜੀ। ਇਸ ਕਰਕੇ ਰਾਮ ਗਏ ਰਾਵਣ ਗਏ ਜਾ ਕੇ ਬਹੁ ਪਰਿਵਾਰ ਕਹੋ ਨਾਨਕ ਫਿਰ ਸੁਪਨੇ ਜਨ ਸਰ। ਆਪਾਂ ਇਸ ਗੱਲ ਨੂੰ ਇੱਕ ਲੈ ਨੀ ਆ ਗੁਰੂ ਪਾਤਸ਼ਾਹ ਦੀ, ਜਿਹੜੀ ਕਿ ਸਾਰਾ ਕੁਛ ਸਪਸ਼ਟ ਕਰ ਦਿੰਦੀ ਹੈ ਜੀ, ਕੋਈ ਘਬਰਾਉਣ ਦੀ ਲੋੜ ਨਹੀਂ। ਮੈਨੂੰ ਵੀ ਦੇਖ ਕੇ 72 ਸਾਲ ਹੋ ਗਏ, ਚਲੋ 14-15 ਸਾਲ ਦੇ ਸੁਰਤਾ ਹੀ ਹੋਊਗੀ ਤੇ ਹੁਣ ਤਾਂ ਅਸੀਂ ਐਂਡ ਆਫ ਦਾ ਲਾਈਫ ਜਾਣ ਵਾਲੇ ਹਾਂ। ਪਰ ਮੈਨੂੰ ਨਹੀਂ ਲੱਗਦਾ ਵੀਰ ਜੀ ਕੋਈ, ਐਨੀਵੇਸ ਮੈਂ ਨਹੀਂ ਕਹਿੰਦਾ ਗੱਲਾਂ ਕਰ ਲੈਣੇ ਆ, ਪਰ ਸੁਧਾਰ ਹੋਊਗਾ, ਕਦੋਂ ਹੋਊਗਾ, ਕਿਵੇਂ ਹੋਊਗਾ? ਬਹੁਤ ਬਹੁਤ ਸੱਤਾ, ਜਿਹੜੀ ਸੱਤਾ ਹੈਗੀ ਆ ਆਪਣੇ ਤਰੀਕੇ ਨਾਲ ਚੱਲਦੀ ਹੁੰਦੀ ਹੈ, ਲੋਕਾਂ ਦੀਆਂ ਭਾਵਨਾਵਾਂ ਨੂੰ ਕਦੇ ਪੂਰਾ ਨਹੀਂ ਕਰ ਸਕਦੇ ਹੁੰਦੇ, ਭਾਵੇਂ ਰੱਬ ਵੀ ਆ ਜਾਵੇ ਇੱਥੇ, ਰੱਬ ਵੀ ਲੋਕਾਂ ਦੀਆਂ ਭਾਵਨਾਵਾਂ ਪੂਰੀ ਨਹੀਂ ਕਰ ਸਕਦਾ। ਇਸ ਕਰਕੇ ਸਾਡੇ ਮਨ 'ਚ ਤੌਖਲਾ ਬਣਾਉਂਦਾ ਵੀ ਲੋਕਾਂ ਪ੍ਰੋਟੈਸਟ ਕਰ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ। ਪੰਜਾਬ ਦੇ ਵਿੱਚ ਗੰਨੇ ਦਾ ਭਾਅ 392 ਰੁਪਏ ਕੁਇੰਟਲ ਹੈਗਾ ਤੇ ਪਾਕਿਸਤਾਨ ਦੇ ਵਿੱਚ ਗੰਨੇ ਦਾ ਭਾਅ 120 ਰੁਪਏ ਕੁਇੰਟਲ ਹੈਗਾ ਭਾਰਤੀ ਕਰੰਸੀ ਅਨੁਸਾਰ, ਤੇ ਉੱਥੇ ਪਾਕਿਸਤਾਨ ਵਾਲੇ ਸੰਤੁਸ਼ਟ ਹੈਗੇ ਨੇ ਪਰ ਪੰਜਾਬ ਵਾਲੇ ਸੰਤੁਸ਼ਟ ਅਜੇ ਵੀ ਨਹੀਂ ਹੈਗੇ। 392 ਰੁਪਏ ਕੁਇੰਟਲ ਗੰਨੇ ਦਾ ਲੈ ਕੇ ਭਾਅ ਸੰਤੁਸ਼ਟ ਪੰਜਾਬ ਵਾਲੇ ਨਹੀਂ ਹੈਗੇ, ਜਦਕਿ ਪਾਕਿਸਤਾਨ ਵਾਲੇ ਅਜੇ ਵੀ ਸੰਤੁਸ਼ਟ ਨੇ 120 ਰੁਪਏ ਲੈ ਕੇ ਵੀ। ਸੋ ਇਸ ਕਰਕੇ ਸੰਤੁਸ਼ਟੀ ਸਾਡੇ 'ਚ ਨਹੀਂ ਆ ਸਕਦੀ, ਸਾਡੀਆਂ ਆਸ਼ਾਵਾਂ ਵੱਡੀਆਂ ਨੇ। ਕਿਤੇ ਬਿਜਲੀ ਫ੍ਰੀ ਨਹੀਂ ਹੈਗੀ ਪਰ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਹੈ ਤੇ 300 ਯੂਨਿਟ ਹਰ ਇੱਕ ਬੰਦੇ ਨੂੰ ਫ੍ਰੀ ਹੈ, ਪਰ ਫਿਰ ਵੀ ਕਹਿੰਦੇ ਜੀ ਬਿਜਲੀ ਨਹੀਂ ਮਿਲਦੀ ਜੀ, ਅਸੀਂ ਸੰਤੁਸ਼ਟ ਨਹੀਂ ਹੋ ਸਕਦੇ। ਆਪਣੇ ਪੰਜਾਬ ਦੇ ਦੀ ਜਨਸੰਖਿਆ 3 ਕਰੋੜ ਦੇ ਕਰੀਬ ਹੈ, 3 ਕਰੋੜ 17 ਲੱਖ ਹੈਗੀ ਆ,
ਜਿਹਦੇ ਵਿੱਚੋਂ 1,54,00,000 ਲੋਕਾਂ ਨੂੰ ਮੁਫਤ ਅਨਾਜ ਮਿਲ ਰਿਹਾ। 1,54,00,000 ਲੋਕਾਂ ਨੂੰ ਮੁਫਤ ਅਨਾਜ ਮਿਲ ਰਿਹਾ। ਅਸੀਂ ਫਿਰ ਸੰਤੁਸ਼ਟ ਨਹੀਂ ਹੈਗੇ, ਅਸੀਂ ਸੰਤੁਸ਼ਟ ਨਹੀਂ ਹੁੰਦੇ। ਸਰਕਾਰ ਭਾਵੇਂ ਸਾਨੂੰ ਕੁਝ ਵੀ ਕਰ ਦੇਵੇ, ਅਸੀਂ ਸੰਤੁਸ਼ਟ ਨਹੀਂ। ਇਸੇ ਕਰਕੇ ਇੱਥੋਂ ਹੀ ਤੌਖਲਾ ਪੈਦਾ ਹੁੰਦਾ ਜੀ। ਜੀ ਲੈਂਦੇ। ਨੈਕਸਟ ਕਾਲ ਆਉਣ ਦੀ ਹੈ ਜੀ। ਸਤਿ ਸ਼੍ਰੀ ਅਕਾਲ ਕਾਲਰ। ਸਤਿ ਸ਼੍ਰੀ ਅਕਾਲ ਜੀ। ਜੀ ਵੀਰੇ। ਹਾਂਜੀ, ਜਿਹੜੇ ਨਾ ਕਰਜ਼ੇ ਦੀ ਗੱਲ ਕਰਦੇ ਵੀ ਇੰਡੀਆ ਵੀ ਕਰਜ਼ਾਈ ਆ, ਜਿਸ ਤਰ੍ਹਾਂ ਅਮਰੀਕਾ ਵੀ, ਕੈਨੇਡਾ ਵੀ, ਰੂਸ, ਸਾਰੇ ਕੰਟਰੀ ਕਰਜ਼ਾਈ ਆ। ਇਹ ਫੰਡ ਮੈਂ ਕਿਹਾ ਕਿੱਥੋਂ ਲੈਂਦੇ ਆ? ਸਾਰੇ ਦੇ ਕਰਜ਼ਾਈ ਆ ਕੰਟਰੀ। ਇਹਦੇ ਬਾਰੇ ਦੱਸਿਓ। ਨੋਟ ਛਾਪ ਰਹੇ ਨੇ, ਛਾਪ ਜੀ। ਕੀ ਦੱਸਾਂ, ਇੱਕ ਸਿਸਟਮ ਹੁੰਦਾ ਜੀ ਆਪਣਾ ਹਰ ਇੱਕ ਮੁਲਕ ਦਾ ਜੀ ਹੁੰਦਾ ਉਹ ਕਰਜ਼ਾ। ਵੈਸੇ ਤਾਂ ਇਹਨਾਂ ਦਾ ਇੱਕ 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 ਕਰਜ਼ਾ ਦੇਣ ਵਾਲੀ ਸੰਸਥਾ ਬਣਾਈ ਹੈ, ਪੂਰੇ ਮੁਲਕਾਂ ਨੇ ਸਾਂਝੀ ਸੰਸਥਾ ਬਣਾਈ ਹੈ, ਬਹੁਤ ਸਾਰੇ ਮੁਲਕਾਂ ਨੇ। ਉਹ ਕਰਜ਼ਾ ਉੱਥੇ ਜਮ੍ਹਾਂ ਹੁੰਦਾ ਪਿਆ ਹੈ ਜੀ, ਉੱਥੋਂ ਕਰਜ਼ਾ ਲੈਂਦੇ ਆ ਉਹ, ਤੇ ਭਾਵੇਂ ਅਮਰੀਕਾ ਵੀ ਆ, ਭਾਵੇਂ ਕੋਈ ਵੀ ਆ, ਕਰਜ਼ਾ ਉੱਥੇ ਲੈਂਦੇ ਆ। ਪਰ ਇੱਕ ਨਾ ਇਹਨਾਂ ਦਾ ਹਰ ਇੱਕ ਮੁਲਕ ਦਾ ਆਪਣਾ ਇੱਕ ਸਿਸਟਮ ਹੁੰਦਾ, ਵਿੱਤੀ ਸਿਸਟਮ ਹੁੰਦਾ, ਉਹ ਕਿਵੇਂ ਆਪਣੇ ਦੇਸ਼ ਨੂੰ ਚਲਾ ਰਿਹਾ। ਤੇ ਉਹ ਕਰਜ਼ਾ ਲੈਣਾ ਵੀ ਲਾਜ਼ਮੀ ਆ ਮੁਲਕਾਂ ਦਾ, ਪਰ ਵਾਧੂ ਕਰਜ਼ਾ ਨਹੀਂ ਜਿਵੇਂ ਕਿ ਭਾਰਤ 'ਚ ਲਿਆ ਜਾ ਰਿਹਾ। ਜੀ 905-813-1320 ਤੁਸੀਂ ਵੀ ਆਪਣਾ ਸਵਾਲ ਕਰ ਸਕਦੇ ਹੋ। ਸੁਣਨ ਦੇ ਵਿੱਚ ਆ ਰਿਹਾ ਹੈ ਕਿ ਏਕਨਾਥ ਸ਼ਿੰਦੇ ਨੇ ਮਰਾਠਾ ਨੂੰ 26% ਰਖਵਾਨ ਕਰਨ ਦੇ ਦਿੱਤਾ ਹੈ ਜੀ, ਤੇ ਕੀ ਖਬਰ ਆ ਰਹੀ ਹੈ ਜੀ? ਰਾਖਵਾਂ ਕਰਨਾ ਮਰਾਠਾ ਹੈਗਾ ਜੀ, ਇੱਥੇ ਮਨੋਜ ਜਰਾਂਗੇ ਜਿਹੜੇ ਹੈਗੇ ਨੇ, ਬਹੁਤ ਵੱਡੇ ਲੀਡਰ ਹੈ ਮਰਾਠਿਆਂ ਦੇ। ਉਹਨਾਂ ਨੇ ਰਾਖਵਾਂ ਕਰਨ ਮੰਗਣ ਵਾਸਤੇ ਬੜਾ ਵੱਡਾ 2-3 ਵਾਰੀ ਮਰਨ ਵਰਤ ਰੱਖ ਲਿਆ। ਇਸ ਵਾਰੀ ਮਰਨ ਵਰਤ ਰੱਖਿਆ ਸੀ ਅਰਥ ਜੀ ਉਹਨਾਂ ਨੇ, ਤੇ ਮੁੰਬਈ ਵੱਲ ਜਾ ਰਹੇ ਸੀਗੇ, ਪਰ ਉੱਥੇ ਏਕਨਾਥ ਸ਼ਿੰਦੇ ਪਹੁੰਚ ਗਏ। ਉਹ ਕਹਿੰਦੇ ਵੀ ਤੁਹਾਨੂੰ ਲਾ ਲਓ ਕਾਗਜ਼, ਤੁਸੀਂ ਰਾਖਵਾਂ ਕਰਨ ਤੁਹਾਨੂੰ ਦਿੱਤਾ। ਪਰ ਜੇ ਆਪਾਂ ਦੇਖਦੇ ਹਾਂ ਸੰਜੇ ਮਿਸੀਕਨ ਦੀ ਗੱਲ, ਜਿਹੜਾ ਕਿ ਕਾਨੂੰਨੀ ਨੁਕਤਾ ਨਿਗਾਹ ਹੈਗਾ, ਸਿਆਸੀ ਮਾਰ ਵੀ ਹੈਗਾ, ਉਹ ਕਹਿੰਦਾ ਇਹ ਸਿੰਪਲ ਕਾਗਜ਼ ਹੈਗਾ, ਜਦੋਂ ਵੀ ਕਿਸੇ ਨੇ ਚੈਲੰਜ ਕਰਤਾ ਅਦਾਲਤ ਵਿੱਚ, ਰਾਖਵਾਂ ਕਰਨ ਨਹੀਂ ਆਏਗਾ। ਤੇ ਮਨੋਜ ਜਰਾਂਗੇ ਕਹਿੰਦਾ ਵੀ ਜੇਕਰ ਰਾਖਵਾਂ ਕਰਨ ਸਾਨੂੰ ਨਾ ਦਿੱਤਾ ਗਿਆ ਤਾਂ ਅਸੀਂ ਇਸ ਤੋਂ ਵੱਡਾ ਸੰਘਰਸ਼ ਕਰਾਂਗੇ। ਇਸ ਰਾਖਵੇਂ ਕਰਨੇ 29 ਦੇ ਕਰੀਬ ਖੁਦਕਸ਼ੀਆਂ ਲਈ ਜਾਨ ਲੈ ਲਈ ਆ ਅਰਜੀ ਜੀ। ਜੀ ਆਪਾਂ ਲੈਂਦੇ ਹਾਂ ਜੀ। ਨੈਕਸਟ ਕਾਲ ਆਉਂਦੀ ਹੈ 905-813-1320। ਸਤਿ ਸ਼੍ਰੀ ਅਕਾਲ ਕਾਲਰ। ਸਤਿ ਸ਼੍ਰੀ ਅਕਾਲ ਬੇਟੇ, ਕੀ ਹਾਲ ਹੈ? ਠੀਕ ਠਾਕ ਜੀ। ਮੈਂ ਕਿਦਾਂ ਸਾਹਿਬ ਕੋਲ ਇੱਕ ਵਾਰ ਪੁੱਛਣਾ ਸੀ ਕਿ ਰਾਮ ਮੰਦਿਰ ਬਣਿਆ, ਮੋਦੀ ਗੌਰਮੈਂਟ ਨੇ ਬਣਾਇਆ ਸਭ ਕੁਛ, ਪਰ ਕਹਿੰਦਾ ਕਿ 500 ਸਾਲ ਬਾਅਦ ਬਣਿਆ, ਤੇ ਜਿਸ ਦੀ ਕੁਰਬਾਨੀ ਕਰਕੇ ਬਣਿਆ ਉਸਦਾ ਨਾਮ ਨਿਸ਼ਾਨੀ ਨਹੀਂ ਮੋਦੀ ਬੀਜੇਪੀ ਨੇ ਕੀਤਾ, ਗੁਰੂ ਤੇਗ ਬਹਾਦਰ ਨਾਲ ਸ਼ਹੀਦ ਕੀਤੀਆਂ, ਜਿਹਦੀ ਕਰਕੇ ਪੰਜ ਰਾਮ ਮਨਾਉਂਦੇ ਪੈਣ, ਮੂਰਤੀਆਂ ਨੂੰ ਪੂਜਾ ਕਰਦੇ ਪੈਣ। ਨੀ ਅਸਲ ਚ ਫਿਰ ਜੇਕਰ ਉਹਦਾ ਨਾਂ ਲੈਂਦੇ ਜੀ, ਫਿਰ ਮੋਦੀ ਜੀ ਦਾ ਨਾਂ ਨੀ ਨਾ ਆਉਣਾ ਸੀ ਫਿਰ ਕਿਤੇ ਵਿੱਚ। ਮੋਦੀ ਜੀ ਆਪਣੇ ਅਸਲ ਚ ਆਪਾਂ ਸਮਝ ਨਹੀਂ ਰਹੇ ਇਸ ਗੱਲ ਨੂੰ, ਭਾਜਪਾ ਦੀ ਰਾਜਨੀਤੀ ਸਮਝ ਨਹੀਂ ਰਹੇ। ਤੇ ਇੱਕ ਪੜਾ ਦਾ ਮੰਦਿਰ ਬਣਿਆ, ਅਜੇ ਅਜੇ ਸੈਕਿੰਡ ਪੜਾ ਰਹਿੰਦਾ, 1800 ਕਰੋੜ ਰੁਪਇਆ ਖਰਚਾ ਆ ਚੁੱਕਿਆ, 2000 ਕਰੋੜ ਅਜੇ ਖਰਚਾ ਆਉਣਾ। ਇਸ ਕਰਕੇ ਅਜੇ ਮੰਦਿਰ ਆਪਾਂ ਇਹ ਮੰਦਿਰ ਨੀ ਬਣਿਆ, ਅਸਲ ਵਿੱਚ ਉਹ ਸਿਆਸੀ ਤੌਰ ਤੇ ਅਗਲੀ ਸਰਕਾਰ ਤੈਅ ਕੀਤਾ ਗਿਆ, ਮੰਦਿਰ ਮੁੰਦਰ ਦਾ ਇਹ ਬਣਿਆ ਗਿਆ। ਸ਼੍ਰੀ ਰਾਮ ਨੂੰ ਵੈਸੇ ਸਜਦਾ ਕਰਦੇ ਹਾਂ ਅਸੀਂ, ਤੇ ਬਹੁਤ ਵੱਡੀ ਗੱਲ ਆ, ਪਰ ਇਹ ਰਾਮ ਦਾ ਮੰਦਿਰ ਨੀ ਕਹਿੰਦੇ, ਲੋਕ ਨੂੰ ਮੋਦੀ ਮੰਦਿਰ ਕਹਿੰਦੇ ਆ। ਕਿਆ ਬਾਤ, 905-813-1320। ਉਧਰੋਂ ਨਿਤੀਸ਼ ਕੁਮਾਰ ਦੀ ਵੀ ਕਹਿ ਲਓ ਕਿ ਚਰਚਾ ਫਿਰ ਤੋਂ ਛਿੜੀ ਜੀ, ਇਸ ਵਾਰ ਕਿਹੜੀ ਚਰਚਾ ਛਿੜੀ ਬਈ, ਮੁੱਦਾ ਕੀ ਹੈ? ਕਿਦਾ ਸਾਹਿਬ ਦੇਖੋ, ਨਿਤੀਸ਼ ਕੁਮਾਰ ਦੀ ਚਰਚਾ ਇਹ ਆ ਵੀ ਉਹਨੇ ਪਲਟੀ ਮਾਰ ਦਿੱਤੀ ਆ 6ਵੀਂ ਵਾਰ, ਉਹ 6ਵੀਂ ਵਾਰ ਮੁੱਖ ਮੰਤਰੀ ਬਣੇ ਆ ਜੀ ਭਾਜਪਾ ਦੇ ਨਾਲ। ਉਹਦੇ ਗੁਰੂ ਹੈਗੇ ਨੇ ਲਾਲੂ ਯਾਦਵ, ਉਹਨੂੰ ਧੋਖਾ ਦਿੱਤਾ, ਜਾਰਜ ਫਰਨਾਂਡਜ ਕੋਲ ਆ ਗਿਆ, ਜਾਰਜ ਫਰਨਾਂਡਜ ਨੂੰ ਧੋਖਾ ਦਿੱਤਾ, ਤੇ ਫਿਰ ਸਰਦ ਯਾਦਵ ਕੋਲ ਆ ਗਏ, ਸਰਦ ਯਾਦਵ ਕੋਲ ਬੀਜੇਪੀ ਆ ਕੋਲ ਆ ਕੇ ਬੀਜੇਪੀ, ਤੇ ਫਿਰ ਲਾਲੂ ਕੋਲ ਆ ਗਏ, ਲਾਲੂ ਕੋਲ ਫਿਰ ਬੀਜੇਪੀ ਚਲੇ ਗਏ। 6ਵੀਂ ਵਾਰੀ ਪਲਟੀ ਮਾਰੀ ਆ ਨਿਤੀਸ਼ ਕੁਮਾਰ ਨੇ। ਵੈਸੇ ਬਚਪਨਾ ਬੜਾ ਕਮਾਲ ਦਾ ਸੀ, ਮੁੰਨਾ ਬਾਬੂ ਇਹਨਾਂ ਦਾ ਬਚਪਨ ਦਾ ਨਾਮ ਮੁੰਨਾ ਬਾਬੂ ਆ, ਤੇ ਮੁੰਨਾ ਬਾਬੂ ਦਾ ਬੜਾ ਬਚਪਨਾ ਬੜਾ ਪਿਆਰ ਦਾ ਸੀਗਾ, ਤੇ ਬਹੁਤ ਚਲਾਕ ਸੀਗੇ, ਮਤਲਬ ਕਿ ਜਦੋਂ ਕਾਲਜ 'ਚ ਗਏ ਜਾਣੇ ਸਾਰ ਪ੍ਰਧਾਨ ਬਣ ਗਏ ਸੀਗੇ ਵਿਦਿਆਰਥੀਆਂ ਦੇ, ਤੇ ਬਹੁਤ ਵਧੀਆ ਇਹਨਾਂ ਨੇ ਸ਼ੁਰੂਆਤ ਕੀਤੀ, ਤੇ ਥਾਂ ਥਾਂ ਤੇ ਜੋੜ ਤੋੜ ਕਰਨ ਦੀ ਇਹਨਾਂ ਦੀ ਰਾਜਨੀਤੀ ਬਚਪਨ ਤੋਂ ਚੱਲੀ ਆ ਰਹੀ ਹੈ, ਤੇ ਹੁਣ ਵੀ ਚੱਲੀ ਆ। ਤੇ ਵਾਹ ਵਾਹ ਗੱਲ ਇਹ ਆ, ਤੇ ਲਾਲੂ ਦੀ ਬੇਟੀ ਹੈਗੀ ਆ ਰੋਹਿਣੀ ਆਚਾਰੀਆ, ਉਹ ਕਹਿੰਦੀ ਆ ਕਿ ਨਿਤੀਸ਼ ਤਾਂ ਗਿਰਗਿਟ ਤੋਂ ਵੀ ਜ਼ਿਆਦਾ ਚਲਾਕ ਨੇ, ਕਹਿੰਦੀ ਕਈ ਵਾਰ ਰੰਗ ਬਦਲ ਲੈਂਦੇ ਆ। ਤੇ ਚਲੋ ਐਨੀਥਿੰਗ, ਵੈਸੇ ਨਿਤੀਸ਼ ਕੁਮਾਰ ਦੀ ਪਾਰਟੀ ਕੋਲੇ 2013 ਵਿੱਚ 115 ਸੀਟਾਂ ਸੀਗੀਆਂ ਜਿਹੜੀਆਂ ਸਿਮਟ ਕੇ 43 ਰਹਿ ਗਈਆਂ। ਸਿਆਸੀ ਮਾਰ ਕਹਿੰਦੇ ਆ ਕਿ ਭਾਜਪਾ ਦੇ ਨਾਲ ਸਮਝੌਤਾ ਕਰਨ ਦੇ ਨਾਲ, ਪਲਟੀ ਮਾਰਨ ਦੇ ਨਾਲ ਇਹਦੀ ਪਾਰਟੀ ਖਤਮ ਹੋ ਰਹੀ ਹੈ ਜੀ। 905-813-1320 905-813-1320। ਉਧਰੋਂ ਜੇ ਰਾਹੁਲ ਜੀ ਦੀ ਗੱਲਬਾਤ ਕਰੀਏ ਤੇ ਉਹਨਾਂ ਨੇ ਨਿਆਂ ਯਾਤਰੀ ਕਿਸਾਨ ਦੇ ਵਿੱਚ ਇੱਕ RSS ਬਾਰੇ ਕੋਈ ਬਿਆਨ ਦਿੱਤਾ। ਅਕੀਦਾ ਸਾਹਿਬ ਕੀ ਬਿਆਨ ਦਿੱਤਾ ਇਸ ਕਿਸਾਨ ਯਾਤਰਾ ਦੇ ਵਿੱਚ? ਪੁੱਛਿਆ ਇਹ ਸੀਗਾ ਨਿਤੀਸ਼ ਕੁਮਾਰ ਤੇ ਬੋਲਣਾ ਬਣਦਾ ਸੀ ਉਹਨਾਂ ਦੇ, ਕਿਉਂਕਿ ਬਿਹਾਰ ਵਿੱਚ ਤਾਜ਼ੀ ਤਾਜ਼ੀ ਪਾਰਟੀ ਮਾਰੀ ਸੀ, ਪਰ ਨਿਤੀਸ਼ ਕੁਮਾਰ ਬਾਰੇ ਨਹੀਂ ਬੋਲੇ। ਉਹ ਕਹਿੰਦੇ ਭਾਜਪਾ ਤੇ RSS
ਦੀ ਵਿਚਾਰਧਾਰਾ ਹਿੰਸਾ ਫੈਲਾ ਰਹੀ ਹੈ ਭਾਰਤ ਵਿੱਚ, ਜਿਹੜੀ ਕਿ ਭਾਰਤ ਲਈ ਖਤਰਨਾਕ ਹੈਗੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਭਾਰਤ ਨੂੰ ਬਚਾਉਣਾ ਹੋਏਗਾ RSS ਅਤੇ BJP ਤੋਂ, ਕਿਉਂਕਿ ਉਹ ਸਾਡੇ ਦੇਸ਼ ਨੂੰ ਵੰਡਣਾ ਚਾਹੁੰਦੀ ਹੈ। ਅਤੇ ਮਲਕਾਰਜਨ ਖੜਗੇ ਕਹਿੰਦੇ ਆ ਕਿ ਇਹੀ ਪਾਰੀ ਹੈ ਕਿ ਭਾਰਤ ਲੋਕਤੰਤਰ ਨੂੰ ਅਸੀਂ ਬਚਾ ਸਕਦੇ ਹਾਂ, ਕੋਈ ਪਤਾ ਨਹੀਂ ਅਗਲੀ ਵਾਰੀ ਇਹ ਵੋਟਾਂ ਹੀ ਨਾ ਪੈਣ ਦੇਣ। ਮਲਕਾਰਜਨ ਇਹ ਗੱਲ ਖੜੇ ਕਹਿੰਦੇ ਆ। ਅਤੇ ਦੂਜੀ ਗੱਲ ਇਹ ਆ ਜੀ, ਕੱਲ੍ਹ ਪਹੁੰਚੀ ਸੀ ਜਿਹੜੀ ਉਹ ਪੱਛਮੀ ਬੰਗਾਲ ਦੇ ਵਿੱਚ ਯਾਤਰਾ ਗਈ ਸੀਗੀ, ਉੱਥੇ TMC ਨੇ ਵਿਰੋਧਤਾ ਕੀਤੀ ਹੈ ਯਾਤਰਾ ਦੀ, ਇਹ ਵੀ ਕਾਫੀ ਚਰਚਾ ਵਿੱਚ ਹੈਗੀ ਆ। 905-813-1300 ਸੁਣ ਰਹੇ ਹੋ ਪ੍ਰੋਗਰਾਮ ਰੰਗਲਾ ਪੰਜਾਬ। ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ, ਇਸ ਨੰਬਰ ਨੂੰ ਡਾਇਲ ਕਰਦੇ ਸਾਰ ਹੀ। ਨਰਿੰਦਰ ਮੋਦੀ ਸਾਹਿਬ ਨੇ ਕਹਿੰਦੇ ਕਿ ਤਿੱਖਾ ਬਿਆਨ ਦਿੱਤਾ ਜੀ ਭਾਰਤ ਦੇ ਗਰੀਬੀ ਦੇ ਉੱਤੇ, ਕੀ ਖਬਰ ਹੈ ਜੀ ਅਕੀਤਾ ਸਾਹਿਬ? ਉਹ ਕਹਿੰਦਾ ਗਰੀਬੀ ਨੂੰ ਹਟਾਉਣਾ ਸਰਕਾਰ ਦਾ ਕੋਈ ਵੱਡੀ ਗੱਲ ਨਹੀਂ, ਗਰੀਬੀ ਨੂੰ ਹਟਾਵੇ ਸਰਕਾਰ, ਕਹਿੰਦਾ ਇਹ ਕੰਮ ਨਹੀਂ ਹੈਗਾ, ਸਗੋਂ ਗਰੀਬਾਂ ਨੂੰ ਖੁਦ ਆਪਣੀ ਗਰੀਬੀ ਹਟਾਉਣੀ ਚਾਹੀਦੀ। ਅਸੀਂ ਤਾਂ ਕਹਿੰਦਾ 10 ਸਾਲਾਂ ਵਿੱਚ 25 ਕਰੋੜ ਲੋਕਾਂ ਨੂੰ ਗਰੀਬੀ ਚੋਂ ਕੱਢ ਚੁੱਕੇ ਹਾਂ। ਉਹ ਪਤਾ ਨਹੀਂ ਅੰਕੜਾ ਕਿੱਥੋਂ ਆਇਆ ਯਾਰ, ਵੀ 25 ਕਰੋੜ ਪਤਾ ਨਹੀਂ ਕਿੱਥੋਂ ਲਿਆਂਦਾ ਮੋਦੀ ਜੀ ਨੇ। ਉਹਨਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਕਾਲਾ ਧਨ ਵਹਾਂ ਸੇ ਹਮ ਯਹਾਂ ਲੈ ਕੇ ਆਏਂਗੇ। ਮੋਦੀ ਜੀ ਅਸਲ ਚ ਬੜੇ ਬੜੇ ਮਤਲਬ ਇੱਕ ਤਰ੍ਹਾਂ ਦੇ ਬੜੇ, ਮੈਂ ਕਹਿੰਦਾ ਵੀ ਹਾਸੀ ਮਜ਼ਾਕ ਵਾਲੇ ਪਾਤਰ ਹੈਗੇ ਨੇ ਜੀ, ਤੇ ਉਹ ਉਹਨਾਂ ਦੇ ਗੱਲਾਂ ਤੇ ਹਾਸੀ ਬੜੀ ਆਉਂਦੀ ਹੈ ਵੀ ਕਿਆ ਬਾਤ ਆ ਮੋਦੀ ਜੀ, ਅੰਕੜਾ ਲੈ ਕੇ ਆਉਂਦੇ ਨੇ ਤੇ ਉਹਨੂੰ ਪੱਕਾ ਕਰ ਦਿੰਦੇ ਆ ਅੰਕੜਾ, ਵੀ ਆਹ ਅੰਕੜਾ ਬਸ ਪੱਕਾ ਹੋ ਗਿਆ। ਜਿਵੇਂ ਨਾ ਇਕੱਠੇ ਹੋ ਕੇ ਮੀਡੀਆ ਵਾਲੇ ਬਹਿੰਦੇ ਆ ਵੀ ਪੁਸਤਕ ਮੇਲਾ ਲੱਗ ਗਿਆ, ਪੁਸਤਕ ਮੇਲੇ ਵਿੱਚ ਆਪਾਂ ਕਿੰਨੀਆਂ ਪੁਸਤਕਾਂ ਵੇਚੀਆਂ ਦਿਖਾ ਦਈਏ ਭਾਈ, ਤਾਂ ਉਹ ਪ੍ਰਸ਼ਾਸਨ ਕਹਿੰਦਾ, ਪ੍ਰਸ਼ਾਸਨ ਕਹਿੰਦਾ ਦਿਖਾ ਦਿਓ ਵੱਧ ਤੋਂ ਵੱਧ, ਕਿੰਨੇ ਦਿਖਾ ਦਈਏ, ਸਾਰੇ ਮੀਡੀਆ ਬੈਠਾ ਹੁੰਦਾ ਉਹ ਦਿਖਾ ਦਿਓ, 2 ਕਰੋੜ ਦੀਆਂ ਪੁਸਤਕਾਂ ਵਿਕੀਆਂ, ਤੇ ਉਹ 2 ਕਰੋੜ ਦੀਆਂ ਵਿਕੀਆਂ, ਪਰ ਵਿਕੀ ਹੁਣ ਡੇਢ ਕਰੋੜ ਦੀਆਂ ਜਾਂ ਕਰੋੜ ਦੀਆਂ, ਤੇ 2 ਕਰੋੜ ਦਾ ਅੰਕੜਾ ਬਣਾਦਾ ਬਸ ਬਣ ਗਿਆ ਜੀ, ਮੀਡੀਆ ਚੱਲ ਗਿਆ ਜੀ, ਵਾਹ ਕਿਆ ਬਾਤ ਹੈ ਜੀ, ਪੁਸਤਕ ਮੇਲੇ ਵਿੱਚ 2 ਕਰੋੜ ਦੀਆਂ ਪੁਸਤਕਾਂ ਵਿਕੀਆਂ। ਏਦਾਂ ਹੀ ਮੋਦੀ ਜੀ ਇੱਕ ਅੰਕੜਾ ਪੈਦਾ ਕਰਦੇ ਆ, 25 ਕਰੋੜ ਦੀ ਆਬਾਦੀ ਨੂੰ ਅਸੀਂ ਕਹਿੰਦਾ ਗਰੀਬੀ ਚੋਂ ਕੱਢ ਚੁੱਕੇ ਹਾਂ। ਬੇਸ਼ੱਕ ਉਹ ਗੱਲ ਵੱਖ ਹੈ ਕਿ ਜਦੋਂ ਕੋਈ ਬਾਹਰ ਦੇ ਮੁਲਕ ਦੇ ਆਉਂਦੇ ਆ ਜੀ ਇੱਥੇ VIP, ਤਾਂ ਗਰੀਬਾਂ ਨੂੰ ਅਸੀਂ ਧੱਕ ਦਿੰਦੇ ਹਾਂ। ਅਰਸ਼ ਜੀ, ਆਲਰਾਈਟ, ਅਕੀਦਾ ਸਾਹਿਬ ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ ਜੀ, ਤੇ ਕੱਲ੍ਹ ਹੋਣਗੀਆਂ ਮੁਲਾਕਾਤਾਂ, ਬਹੁਤ ਬਹੁਤ ਧੰਨਵਾਦ, ਧਿਆਨ ਰੱਖੋ ਆਪਣਾ, ਧੁੰਦ ਕਾਫੀ ਹੈ ਜੀ, ਸੋ ਮਿਲਦੇ ਹਾਂ ਆਪਾਂ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।